त्योहारों के सीजन नू लैके हुण सेहत विभाग की टीम अलर्ट मोड दे उत्ते है ते हुण एक तो बाद एक दुकानां दे विच छापेमारी की जा रही है। दरअसल हुण सेहत विभाग के हाथ एक वड्डी कामयाबी लगी है ते नकली घी बनाउण वालियां दा पर्दा फाश किया गया। दरअसल सेहत विभाग की टीम नू एक सूचना मिली सी कि मार्केट दे विच नकली वेरका दा देसी घी मिल रहा है, जिस तों बाद उस सेहत विभाग की टीम दे वल्लों तुरंत दुकान के उत्ते रेड की जाती है ते देसी घी दे सैंपल भरे जाते हैं। हालांकि दस्या जा रहा है कि दुकान मालक दे वल्लों वेरका दे असिस्टेंट मैनेजर नू इसकी शिकायत की गई सी कि उसके कोल किसी ने चाली नकली घी जो है वह वेरका का भेज दिता है, जिस तों बाद असिस्टेंट मैनेजर दे वल्लों खुद नाल पहुँच के सेहत विभाग की टीम दे रेड की गई और जो सैंपल सी वह देसी घी दे लए गए ने। उत्थे ही सेहत विभाग की टीम का कहना है कि जो भी हुण बढ़दी कार्रवाई होगी की जाएगी, क्योंकि जो वेरका की पैकेजिंग है उस दे विच अते इस पैकेजिंग दे विच काफ़ी ज़्यादा फर्क है, जिस दे कारण कहा जा सकता है कि यह नकली देसी घी हो सकता है, पर यह जांच तो बाद ही पता लगेगा। फिलहाल हुण इस दे सैंपल भर ले गए ने। तां खबर राजपुरा तो सामने आई है जिथे कि सेहत विभाग की टीम के वलों नकली देसी घी वेचण वालियां दे उत्ते हुण शिकंजा कसिया जा रहा है। सानू इनफॉर्मेशन आई सी जी वेरका के असिस्टेंट मैनेजर तो जेडे प्रवीण जी ने साडे नाल खड़े ने, ते इन्हां ने सानू सूचित किया कि वेरका का डुप्लीकेट घ्यो जिहड़ा है इस दुकान पर पिया, तो आके चैक किया जाए। इन्होंने रिक्वेस्ट की, तो उन्होंने रिक्वेस्ट असीं इत्थे आए हैं चैक करन वास्ते। की कुछ पाया गया, किस तरह दी पता लगा? सानू इत्थे 7-8 लीटर वेरका का घ्यो पिया जिहड़ा कि सीम चैक इन्हां दे हिसाब नाल कि डुप्लीकेट है। बाकी असीं इहदी सैंपल्स लवांगे, फिर जिवें रिपोर्ट आएगी उस हिसाब से कार्रवाई करा। सर कितों पता लगा तुहानूं डुप्लीकेटिंग दा? कुछ इन्हां ने पैकेजिंग दे उत्ते कुछ डिफरेंसिस ने जिहड़े ओरिजिनल ते हैगे ने ते डुप्लीकेट ते डिफरेंस है, क्योंकि बीइंग ए वेरका तो इन्हां नूं पता है कि कित्थे होलोग्राम च फर्क है, कित्थे वेरका दे नाल आर दा रजिस्टर्ड मार्क लग्गा है, कुछ बैच नंबर च है, जो भी कुछ है इन्होंने मैं सानू दस्या कि भी ये करके सानू शक है कि ये डुप्लीकेट है। जिहड़े डब्बिआं ते मार्क हैगा या एड्रेस हैगा उस कंपनी दा, दोनों दा सेम है या अलग अलग? वो बिल्कुल सेम है जी, एड्रेस वगैरह बिल्कुल सेम है। की कार्रवाई बनती है जेकर नकली पाया जाता? असी सैंपल्स लवेंगे जी, तो असी जिहड़ी रिपोर्ट आएगी फिर उस हिसाब नाल असी कार्रवाई करांगे। ये वेरका वाले आए, इन्होंने सैंपल लिया, पूछा ये की है, इन्होंने मैं दस्या मेरे को ए पिया है, डिस्ट्रीब्यूटर को आए हुआ, बट मैं इन्हू वेच नहीं रहा क्योंकि ये एक्सपायर हो चुकी है और मैं चेंज करवाना है इसनों, जब चेंज हो जाएगा फिर बेचागा। फिलहाल जोड़ा मैं वेच रहा ए वाला वेच रहा, ये फ्रैश डेट रहेगा, ये भी डिस्ट्रीब्यूटर को आया हुआ है, यही बेचने हाले में। तो जो डुप्लीकेट है ये डुप्लीकेसी वाला ये कितों लिया तुसीं? ये मैं डिस्ट्रीब्यूटर तो ही लेना, पहला अज तो साल पहला मैं मार्केट विचों लेंदा सीगा, जदों मार्केट विच एक दो होलसेलर नाल फड़े गए कि पता लग्या कि वो डुप्लीकेट वेच रहे हैं, उन्हां ते केस बनिया, फिर मैं मार्केट विचों लेना बंद करता। वो कितों दे बंदे सन, उन्हां दे की कारवाई? वो राजपुरे दे ही बंदे हैगे हैं, होलसेलर हैगे हैं, उन्हां दा सैंपल ये नहीं पता पास होया नहीं होया, उन्हां दी की कारवाई चल रही है, पर उन्हां कोल सैंपल विभाग वाले आए सिगे, सब कुछ होया सका। की नाम है उन्होंने, कितने कंपनी है? उन्हां दी है कृष्णा मार्केट विच शॉप हैगी है। की नाम है, किस नाम तो? उन्हां दी राजकुमार नाम तो है शॉप। उन्हां दी की कार्रवाई कीती गई पुलिस वालों पे या सेफ विभाग? ये मैनू नहीं पता है, मैनू इन्ना पता लग्या सीगा कि उत्थे आ के वेरका वाले कंपनी वालिया ने चैक करिया, नकली मिलिया, तो उन्हां दा केस बनिया हैगा। हुण ये नहीं पता, जे उन्हां तो मैं पुछदा वो थोड़ी मैनू दसेंगे भी की होया की नहीं होया। तो तुम्हें लगता नहीं कि अगर तुम इस तरह वेरका प्लांट तो ही जगह लेंदे जां इस तरह की कार्रवाई किसी सेहत नाल खिलवाड़ हो सकता है? नहीं, मैं तो वेच के खुश नहीं हाँ, ऐसा मैनू की लोड़ है अगर तुम वेचन है? नहीं, मैनू नहीं पता भी ये डुप्लीकेट है की नहीं, सानू की पछाणी दी, रकम नहीं उहदे बंदे आए उन्होंने कहा कि यह डुप्लीकेट हैगा। ठीक है, माल जाता कोई पिछू किमें आता है, अगर तुम देंगे उसे बिलिंग किमें है, सप्लाई करते हैं बिल नाल, पर इस दुकान के उत्ते बिल है नहीं इन्हां कोल, इन्हां ने बाहरों खरीदिया ते ये सब कुछ जो है डुप्लीकेट है, जो भी सैंपल भरा जाएगा तो देखा जाएगा। साडी सप्लाई जिहड़ी आ रही है वो ए वाला पैकिंग है, ए वाला। ठीक है, दूसरी जी पैकिंग पकड़ी गई है वो इतों साढ़े तो नहीं आई, ना इन्हों को बिल है कोई। किन्ने चिर तो इन्हें समान दे? समान साढ़े तो बहुत पुराना काम चल रहा है, 25-30 साल तो चल रहा है, इन्हों की दुकान भी जितने खुली होगी भी सप्लाई आ रही है, बट ये वाला माल जो इन्हों को ना बिल है ना मेरा गया हुआ। की लगता है कि इस तरह की कंपनी खिलाफ कार्रवाई होनी चाहिए? बिल्कुल खिलाफ होनी चाहिए, नकली की बेच के सेहत नाल खिलवाड़ हो रहा, साडी सेल घट रही है, लोगों नकली माल खवा रहे हैं, अगे भी एक पार्टी नाल होया सीगा एवं,
ਉਹਨਾਂ ਵੀ ਹੈ ਕੋਈ ਹਾਲੇ ਚੱਲ ਰਿਹਾ ਉਹਨਾਂ ਦਾ ਸਿਸਟਮ ਰਾਜਕੁਮਾਰ ਐਂਡ ਸੰਸ ਹੈ ਪੁਰਾਣੀ ਅਨਾਜ ਮੰਡੀ 'ਚ ਉੱਥੇ ਵੀ ਨਕਲੀ ਹਾਂ ਸਿਹਤ ਵਿਭਾਗ ਨੂੰ ਵੀ ਸੂਚਿਤ ਕੀਤਾ ਪੁਲਿਸ 'ਚ ਵੀ ਕੀਤਾ ਸੀਗਾ ਉਹ ਹੁਣ ਪਤਾ ਨਹੀਂ ਕਾਰਵਾਈ ਕਿੱਥੇ ਪਹੁੰਚੀ ਹੈ ਅਸੀਂ ਹਾਲੇ ਪਤਾ ਨਹੀਂ ਕਰਿਆ ਕਦੋਂ ਦੀ ਗੱਲ ਹੈ ਇਹ 6 ਮਹੀਨੇ ਦੀ ਗੱਲ ਹੈ ਮੈਂ ਅਸਿਸਟੈਂਟ ਮੈਨੇਜਰ ਮਾਰਕੀਟਿੰਗ ਵੇਰਕਾ ਸੇਲਿੰਗ ਤੋਂ ਮੋਹਾਲੀ ਹੈਡ ਕਰ ਰਿਹਾ ਜੀ ਮੋਹਾਲੀ ਦੇ ਵਿੱਚ ਮੈਂ ਬੈਠਦਾ ਮੋਹਾਲੀ ਪਲਾਂਟ ਦੇ ਵਿੱਚ ਅਤੇ ਅੱਜ ਅਸੀਂ ਵਿਜ਼ਿਟ 'ਤੇ ਸੀਗੇ ਰਾਜਪੁਰੇ ਦੇ ਵਿੱਚ ਦੁਕਾਨਾਂ 'ਤੇ ਪਲੇਸਮੈਂਟ ਦੇਖ ਰਹੇ ਸੀਗੇ ਆਪਣੇ ਪ੍ਰੋਡਕਟ ਦੀ ਕਿ ਕਿੱਥੇ ਕਿੱਥੇ ਦੁਕਾਨਾਂ 'ਤੇ ਕਿਹੜਾ ਕਿਹੜਾ ਪ੍ਰੋਡਕਟ ਸਾਡਾ ਪਿਆ ਹੈਗਾ ਅਤੇ ਅੱਜ ਐਮ ਕੇ ਕਰਿਆਣਾ ਸਟੋਰ ਜਦ ਆਏ ਤਾਂ ਮੈਂ ਘੀ ਦੇਖਿਆ 1 ਲੀਟਰ ਗੱਤਾ ਜਿਹੜਾ ਸਾਡਾ ਵੇਰਕੇ ਦਾ ਘੀ ਅਤੇ ਮੈਂ ਉੱਪਰੋਂ ਕਰਵਾਇਆ ਅਤੇ ਮੰਗਵਾਇਆ ਅਤੇ ਮੈਨੂੰ ਦੇਖਿਆ ਅਤੇ 2-3 ਚੀਜ਼ਾਂ ਜਦੋਂ ਦੇਖ ਕੇ ਪਤਾ ਲੱਗ ਗਈ ਸਾਨੂੰ ਕਿ ਇਹ ਨਕਲੀ ਹੈ ਜਾਂ ਅਸਲੀ ਹੈ ਡੱਬਾ ਅਤੇ ਜਦ ਮੈਂ ਦੇਖਿਆ ਤਾਂ ਫਿਰ ਇਹ ਨਕਲੀ ਪਾਇਆ ਗਿਆ ਮੇਰੇ ਵੱਲੋਂ ਕਿ ਦੇਖ ਕੇ ਕਿ ਉੱਪਰ ਜਿਹੜਾ ਹੋਲੋਗ੍ਰਾਮ ਹੈਗਾ ਉਹ ਓਰਿਜਨਲ ਨਹੀਂ ਹੈਗਾ ਅਤੇ ਕੁਆਲਿਟੀ ਮਾਰਕ ਸਰੂਰ ਪਲਾਂਟ ਕੋਲ ਹੈ ਨਹੀਂ ਹੈਗਾ ਬਟ ਉਹਨਾਂ ਨੇ ਲਾਇਆ ਹੋਇਆ ਡੱਬੇ 'ਤੇ ਸੈਕਿੰਡਲੀ ਵੇਰਕਾ ਟ੍ਰੇਡਮਾਰਕ ਰਜਿਸਟਰਡ ਉੱਪਰ ਆਰ 1 ਲਿਖਿਆ ਹੁੰਦਾ ਉਹ ਨਹੀਂ ਹੈਗਾ ਸੀਗਾ ਇਹਦੀ ਕੋਈ ਸਾਰੀ ਕੋਈ ਸ਼ਿਕਾਇਤ ਵਗੈਰਾ ਕੋਈ ਹੋਈ ਸੀਗੀ ਪਹਿਲਾਂ ਕੋਈ ਪਹਿਲਾਂ ਇੱਕ ਸ਼ਿਕਾਇਤ ਅਸੀਂ ਉਹ ਕੀਤੀ ਸੀਗੀ ਇੱਕ ਇੱਧਰ ਮੰਡੀ ਦੇ ਵਿੱਚ ਇੱਕ ਹੋਲਸੇਲਰ ਸੀਗਾ ਅਤੇ ਉਹਦੇ ਵਿੱਚ ਕੀਤੀ ਸੀ ਉਹ ਪੁਲਿਸ ਨੂੰ ਅਸੀਂ ਕੰਪਲੇਂਟ ਪਾਈ ਸੀਗੀ ਔਨਲਾਈਨ ਅਤੇ ਉਹਦੀ ਕਾਰਵਾਈ ਦਾ ਅੱਗੇ ਪਤਾ ਕਰਦੇ ਹਾਂ ਕਿ ਅੱਗੇ ਕੀ ਚੱਲਿਆ ਹੈਗਾ ਪੁਲਿਸ ਤੋਂ ਸਰ ਕਿੰਨੇ ਡੱਬੇ ਫੜੇ ਗਏ ਆ ਹੁਣ ਜਿਹੜੇ ਕਰੰਟ ਫੜੇ ਗਏ ਉਹ 8 ਡੱਬੇ 8 ਲੀਟਰ ਫੜੇ ਗਏ ਹੈਗੇ ਇਹਨਾਂ ਦੇ ਦੁਕਾਨ ਦੇ ਵਿੱਚ ਹੀ ਪਾਇਆ ਗਿਆ ਹੈਗਾ ਆਮ ਜਨਤਾ ਨੂੰ ਨਹੀਂ ਪਤਾ ਲੱਗ ਰਿਹਾ ਇਸੇ ਕਰਕੇ ਜੀ ਇਹ ਵੇਚ ਰਹੇ ਨੇ ਕਿਉਂਕਿ ਆਮ ਜਨਤਾ ਨੂੰ ਪਤਾ ਨਹੀਂ ਹੈਗਾ ਵੀ ਕੀ ਹੈਗਾ ਇਹਦੇ ਵਾਸਤੇ ਥੋੜ੍ਹੀ ਅਵੇਅਰਨੈਸ ਸਾਨੂੰ ਵੀ ਅਤੇ ਨਾਲ ਫੂਡ ਸੇਫਟੀ ਮਹਿਕਮੇ ਨੂੰ ਵੀ ਨਾਲ ਹੋ ਕੇ ਇਹ ਕਰਨੀ ਪੈਣੀ ਇੱਕ ਵਾਰ ਕਿ ਇਹਦੇ ਵਿੱਚ ਹੋਲੋਗ੍ਰਾਮ ਦਾ ਡਿਫਰੈਂਸ ਹੈਗਾ ਡੱਬੇ ਦੇ ਵਿੱਚ ਕੀ ਚੇਂਜਸ ਨੇ ਘੀ ਦੇ ਵਿੱਚ ਕਿਆ ਕਿਆ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਪਾਣੀ 'ਚ ਮਿਲਕ ਫੈਟ ਤੋਂ ਆਇਆ ਹੈਗਾ ਬਫੈਲੋ ਫੈਟ ਤੋਂ ਆਇਆ ਹੋਇਆ ਜਾਂ ਫਿਰ ਐਵੇਂ ਪਾਇਆ ਹੋਇਆ ਹੈਗਾ ਜਿਵੇਂ ਇਹ ਹੈਗਾ ਇਹ ਜਿੱਥੇ ਤੱਕ ਮੈਨੂੰ ਲੱਗ ਰਿਹਾ ਕਿ ਇਹ ਨਕਲੀ ਹੈਗਾ ਸਰ ਜੀ ਰੇਟ ਵੇਚਦੇ ਨੇ ਸੇਮ ਰੇਟ ਰੇਟ ਮਾਰਕੀਟ ਦੇ ਵਿੱਚ ਸੇਮ ਰੇਟ ਵੇਚਦੇ ਨੇ ਜੀ ਰੇਟ ਦਾ ਪ੍ਰਿੰਟ ਵੀ ਸੇਮ ਹੈ ਪ੍ਰਿੰਟ ਵੀ ਸੇਮ ਹੈ ਦੁਕਾਨਦਾਰ ਨੂੰ ਪੁੱਛਿਆ ਨਹੀਂ ਕਿੱਥੋਂ ਖਰੀਦਿਆ ਗਿਆ ਦੁਕਾਨਦਾਰ ਨੂੰ ਪੁੱਛਿਆ ਉਹ ਦੱਸ ਨਹੀਂ ਰਿਹਾ ਜੀ ਹੁਣ ਕਿੱਥੋਂ ਪੁੱਛਿਆ ਤਾਂ ਹੁਣ ਅੱਗੇ ਪੁਲਿਸ ਸੇਫਟੀ ਅਫਸਰ ਪਤਾ ਕਰਨਗੇ ਇਹਦੀ ਹੁਣ ਕੰਪਲੇਂਟ ਪੁਲਿਸ ਨੂੰ ਕਰੂੰਗੇ ਹਾਂਜੀ ਪੁਲਿਸ ਨੂੰ ਪੁਲਿਸ ਨੂੰ ਦੇਖੋ ਜੀ ਪੁਲਿਸ ਨੂੰ ਅਸੀਂ ਫੂਡ ਸੇਫਟੀ ਨੂੰ ਕਹਿ ਰਹੇ ਫੂਡ ਸੇਫਟੀ ਮਹਿਕਮਾ ਬਣਾਇਆ ਜੀ ਸਪੈਸ਼ਲੀ ਜੀ ਇਹ ਵਾਸਤੇ ਕਿ ਫੂਡ ਅਡਲਟਰੇਸ਼ਨ ਕਰਦਾ ਕੋਈ ਕੁਛ ਕਰਦਾ ਹੈਗਾ ਅਸੀਂ ਤਾਂ ਉਹਨਾਂ ਨੂੰ ਅਪਰੋਚ ਕੀਤਾ ਜੀ ਹਾਲੇ ਸਿਰਫ ਜਿਹੜੀ ਕੰਪਲੇਂਟ ਕਰਾਈ ਸੀ ਪੁਲਿਸ ਨੂੰ ਕਰਾਈ ਸੀਗੀ ਅਸੀਂ ਹੋਰ ਕਿਹੜੀ ਕਿਹੜੀ ਜਗ੍ਹਾ 'ਤੇ ਅੱਜ ਜਾ ਕੇ ਛਾਪੇਮਾਰੀ ਕਰੀ ਇੱਕ ਕੁਰਾਲੀ ਦੇ ਵਿੱਚ ਕੀਤੀ ਹੈ ਜੀ ਅਸੀਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਕੁਰਾਲੀ ਦੇ ਵਿੱਚ ਵੀ ਅਸੀਂ ਉਹ ਪੁਲਿਸ ਨੂੰ ਕੰਪਲੇਂਟ ਕੀਤੀ ਸੀਗੀ ਕਿਉਂਕਿ ਇਸ ਸਾਲ ਹਾਈਕੋਰਟ ਦੇ ਵਿੱਚ ਕੇਸ ਚੱਲ ਰਿਹਾ ਜੀ ਉਹਨਾਂ ਦੇ ਕੁਐਸਚਨਿੰਗ ਦੇ ਵਿੱਚ ਪਾਇਆ ਉਹਨਾਂ ਨੇ ਰਜਿਸਟਰ ਬਣ ਗਏ ਸਰ ਜੀ ਜਿਹੜੇ ਹੁਣ ਨਕਲੀ ਘੀ ਫੜਿਆ ਹੈਗਾ ਜੇ ਹੁਣ ਉਹਨੂੰ ਪੁਲਿਸ ਨੂੰ ਕੰਪਲੇਂਟ ਹੀ ਨਹੀਂ ਕਰੂੰਗੇ ਹੈਗੇ ਤੁਸੀਂ ਤਾਂ ਉਹਨੂੰ ਫੜ ਕੇ ਅਸੀਂ ਖਬਰ ਲਾ ਦਾਂਗੇ ਤਾਂ ਫਿਰ ਇਹਦੀ ਗਾਹਕ ਇਨਵੈਸਟੀਗੇਸ਼ਨ ਕਿੱਦਾਂ ਚੱਲੂਗੀ ਆ ਇਨਵੈਸਟੀਗੇਸ਼ਨ ਫੂਡ ਸੇਫਟੀ ਮਹਿਕਮ ਕਰੂੰਗਾ ਜੀ ਸੈਂਪਲ ਇਹਦੇ ਹੁਣ ਸੈਂਪਲ ਚੈੱਕ ਕਰਨਗੇ ਜੀ ਘੀ ਦੇ ਵਿੱਚ ਕੀ ਤੱਤ ਨੇ ਕੀ ਹੈਗੇ ਨੇ ਉਹ ਸਾਰੇ ਦੱਸਣਗੇ ਵੀ ਹਾਂਜੀ ਇਹ ਨਕਲੀ ਫੂਡ ਸੇਫਟੀ ਲੈਬ ਦੇ ਵਿੱਚ ਜਾਊਗਾ ਜੇ ਨਕਲੀ ਪਾਇਆ ਜਾਊਗਾ ਤਾਂ ਕਾਰਵਾਈ ਓਬਵੀਅਸਲੀ ਇਹਨਾਂ 'ਤੇ ਕੀਤੀ ਜਾਊਗੀ ਇਹ ਦੱਸਣਗੇ ਕਿ ਕਿੱਥੋਂ ਲੈ ਕੇ ਆਏ ਅੱਗੇ ਅਤੇ ਫਿਰ ਅੱਗੇ ਉਹ ਐਵੇਂ ਚੇਨ ਫੜੀ ਜਾ ਸਕਦੀ ਹੈ ਠੀਕ ਮੈਂ ਭਰਾ ਜੀ ਤੁਹਾਨੂੰ ਐਗਜ਼ਾਮਪਲ ਦਿੰਦਾ ਕੁਛ ਟਾਈਮ ਪਹਿਲੇ ਰਾਜਪੁਰਾ ਦੇ ਵਿੱਚ ਮਿਲਕ ਪ੍ਰੋਡਕਟ ਫੜਿਆ ਗਿਆ ਸੀ ਦੁਰਗਮ ਤਾਂ ਨੇੜੇ ਉਹ ਵੀ ਜਦੋਂ ਲੈਬ ਵਿੱਚ ਗਿਆ ਲੈਬ ਨੇ ਲਿਖਤਾ ਵੀ ਐਕਸਪੈਰੀ ਹੈ ਉਹਨੇ ਬਹੁਤ ਕੁਛ ਲਿਖਿਆ ਸਬ ਸਟੈਂਡਰਡ ਹੈ ਜਾਂ ਇੱਥੋਂ ਦਾ ਸੈਂਪਲ ਹੋ ਗਿਆ ਫੇਲ ਔਰ ਗਾਜ਼ੀਆਬਾਦ ਹੋ ਗਿਆ ਪਾਸ ਜਦ ਕਿ ਉਹਨੇ ਲਿਖਿਆ ਕਿ ਐਕਸਪੈਰੀ ਡੇਟ ਹੈ ਸਬ ਸਟੈਂਡਰਡ ਹੈ ਜੇ ਸੈਂਪਲਿੰਗ ਇੱਦਾਂ ਹੋ ਸਕਦਾ ਆਪਾਂ ਨੂੰ ਕਿਵੇਂ ਆਪਾਂ ਕਲੀਅਰ ਕਰ ਲਾਂਗੇ ਵਾਕਈ ਇੱਥੇ ਦਾ ਸੈਂਪਲ ਮੰਨ ਲਓ ਇਹਦੇ ਬਾਰੇ ਤੁਹਾਨੂੰ ਫੂਡ ਸੇਫਟੀ ਦੇ ਮਹਿਕਮੇ ਦੱਸ ਸਕਦਾ ਜੀ ਸੈਂਪਲ ਉਹੀ ਲੈ ਕੇ ਜਾਂਦੇ ਨੇ ਜੀ ਅਸੀਂ ਆਪਣੇ ਐਂਡ 'ਤੇ ਸੈਂਪਲ ਨਹੀਂ ਕਰ ਰਹੇ ਹਾਂ ਅਸੀਂ ਤਾਂ ਸਿਰਫ ਇੱਕ ਮਾਰਕਾ ਦੇਖਿਆ ਕਿ ਉੱਪਰ ਨਹੀਂ ਹੈਗਾ ਮੈਚ ਨਹੀਂ ਹੋ ਰਿਹਾ ਹੈਗਾ ਅਤੇ ਇਹਨਾਂ ਨੂੰ ਇਤਲਾਹ ਕੀਤੀ ਹੈ ਕਿਸੇ ਕਾਰਵਾਈ ਤਾਂ ਇਹਨਾਂ ਨਹੀਂ ਕਰ ਰਹੇ ਹੋਰ ਵੀ ਕਿੱਥੇ ਤੁਸੀਂ ਸੈਂਪਲਿੰਗ 'ਤੇ ਜਾਣਾ ਚੈਕਿੰਗ ਵਾਸਤੇ ਚੈਕਿੰਗ ਅਸੀਂ ਡੇ ਟੂ ਡੇ ਰੂਟੀਨ 'ਚ ਰਹਿੰਦੇ ਨੇ ਜੀ ਅਤੇ ਡੇ ਟੂ ਡੇ ਮਾਰਕੀਟ ਦੇ ਵਿੱਚ ਪਲੇਸਮੈਂਟ ਦੇਖਦੇ ਪ੍ਰੋਡਕਟ ਦੀ ਇਹ ਤਿਉਹਾਰਾਂ ਕਰਕੇ ਤੁਸੀਂ ਆਉਂਦੇ ਹੋ ਜਾਂ ਵੈਸੇ ਨਹੀਂ ਅਸੀਂ ਰੈਗੂਲਰ ਹੀ ਰਹਿੰਦੇ ਅਸੀਂ ਰੈਗੂਲਰ ਆਉਂਦੇ ਰਹਿੰਦੇ ਹਾਂ ਜੀ ਆਪਣੇ ਡਿਸਟ੍ਰੀਬਿਊਟਰ ਨੂੰ ਮੀਟ ਕਰਦੇ ਹਾਂ ਅਤੇ ਕਿੱਥੇ ਕਿੱਥੇ ਜਾ ਰਿਹਾ ਕਿੱਥੇ ਨਹੀਂ ਜਾ ਰਿਹਾ ਹੈਗਾ ਸਪੋਜ਼ ਕਰੋ ਉਹਦੇ ਮਾਲ ਨਹੀਂ ਹੁੰਦਾ ਤਾਂ ਇਹ ਤੋਂ ਆਰਡਰ ਲੈਂਦੇ ਆਪਾਂ ਕਿ ਤੁਸੀਂ ਉੱਥੋਂ ਸਾਡੇ ਡਿਸਟ੍ਰੀਬਿਊਟਰ ਨੂੰ ਦੱਸਦੇ ਕਿ ਡਿਸਟ੍ਰੀਬਿਊਟਰ ਬੈਠਾ ਉੱਥੇ ਉਹ ਤੋਂ ਮਾਲ ਲਓ ਸਾਰੇ ਡਿਸਟ੍ਰੀਬਿਊਟਰ ਤੋਂ ਮਾਲ ਲਓ ਸਾਡਾ ਕੰਮ ਇਹੀ ਹੈ ਕਿ ਜਿਹੜੇ ਦੁਕਾਨਦਾਰ ਉਹਨੂੰ ਸਾਰੇ ਡਿਸਟ੍ਰੀਬਿਊਟਰ ਨਾਲ ਜੋੜੀਏ ਤਾਂ ਕਿ ਵੇਰਕਾ ਜਿਹੜੀ ਹੈਗੀ ਹੈ ਕਿਸਾਨਾਂ ਦੀ ਕੰਪਨੀ ਹੈਗੀ ਹੈ ਕਿਸਾਨਾਂ ਨੂੰ ਬੈਨੀਫਿਟ ਹੋਣਾ ਜੀ ਅਤੇ ਉਹਨੇ ਜੁੜ ਕੇ ਸੇਲ ਵਧੇ ਤਾਂ ਉਹਨਾਂ ਦੀ ਵੀ ਆਮਦਨ ਵਧੇ ਇਹ ਕਿੰਨੇ ਲੀਟਰ ਚਾਹ ਕਿੰਨੇ ਲੀਟਰ ਹੈ 8 ਲੀਟਰ ਹੈ ਟੋਟਲ 8 ਪੈਕਟ ਹੁਣ ਟੋਟਲ ਵੈਸੇ ਕੀਮਤ ਕਿੰਨੀ ਹੈਗੀ ਵੇਰਕਾ ਦੀ ਓਰੀਜਨਲ ਇਹਦੀ ਐਮ ਆਰ ਪੀ ਜਿਹੜੀ ਹੈਗੀ 660 ਰੁਪਏ ਜੀ ਅੱਛਾ ਤਾਂ ਤੁਹਾਡੇ ਅਸਲੀ ਦੀ 660 ਸਰ ਹੁਣ ਟੋਟਲ ਜਿੰਨਾ ਫੜਿਆ ਉਹਦੇ ਕਿੰਨਾ ਕਿਲੋ ਹੋਏਗਾ 8 ਕਿਲੋ ਹੋਏਗਾ 8 ਲੀਟਰ ਹੈ